ਸਤ ਸ੍ਰੀ ਅਕਾਲ ਜੀ, ਮੈਂ ਗੁਰਿੰਦਰ ਸਿੰਘ ਕੋਟਕਪੂਰਾ। ਅੱਜ 7 ਮਈ ਦਿਨ ਮੰਗਲਵਾਰ ਸਵੇਰ ਦੇ ਕਰੀਬ 7:30 ਵਜੇ ਮਿਊਂਸਪਲ ਪਾਰਕ ਕੋਟਕਪੂਰਾ ਵਿਖੇ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲਓ ਜੀ, ਉਹਨਾਂ ਮੌਜੂਦ ਸ਼ਖਸੀਅਤਾਂ ਦੇ ਦਰਸ਼ਨ ਕਰ ਲਓ ਜਿਹੜੀਆਂ ਰੋਜ਼ਾਨਾ ਮਿਊਂਸਪਲ ਪਾਰਕ ਦਾ ਸ਼ਿੰਗਾਰ ਬਣਦੀਆਂ ਨੇ। ਹਾਸਾ, ਖੇਡਾ, ਠੱਠਾ, ਗੀਤ, ਗਜ਼ਲ, ਸ਼ੇਅਰ, ਚੁਟਕਲੇ, ਸਾਰਾ ਕੁਝ ਸਾਂਝਾ ਕੀਤਾ ਜਾਂਦਾ ਹੈ। ਅੱਜ ਰਜਿੰਦਰ ਕੁਮਾਰ ਗਰਗ ਜੀ, ਸਾਡੀ ਇਸ ਟੀਮ ਦੇ ਮੈਂਬਰ, ਇਹਨਾਂ ਦੇ ਬੇਟੇ ਸੌਰਵ ਗਰਗ ਨੇ ਵੈਸਟ ਪੁਆਇੰਟ ਸਕੂਲ ਦਾ 10ਵੀਂ ਦਾ ਸਟੂਡੈਂਟ, ਉਸਨੇ CBSE ਦੀ ਪ੍ਰੀਖਿਆ 97.6 ਨੰਬਰ ਲੈ ਕੇ ਸਕੂਲ 'ਚੋਂ ਟੌਪ ਕੀਤਾ। ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਸੌਰਵ ਗਰਗ ਦੇ ਚੰਗੇਰੇ ਭਵਿੱਖ ਦੀਆਂ, ਸਦਾ ਤੰਦਰੁਸਤੀ ਦੀਆਂ ਸ਼ੁਭਕਾਮਨਾਵਾਂ ਅਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ। ਲਓ ਜੀ, ਸਾਰੇ ਤਾੜੀ ਮਾਰ ਕੇ ਖੁਸ਼ੀ ਸਾਂਝੀ ਕਰ ਰਹੇ ਨੇ। ਰਜਿੰਦਰ ਕੁਮਾਰ ਗਰਗ ਵੱਲੋਂ ਮਠਿਆਈ ਲਿਆ ਕੇ, ਫਰੂਟੀਆਂ ਲਿਆ ਕੇ ਸਾਰਿਆਂ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ। ਇੱਕ ਵਾਰੀ ਫਿਰ ਸੌਰਵ ਗਰਗ ਦੇ ਚੰਗੇਰੇ ਭਵਿੱਖ ਦੀਆਂ ਸ਼ੁਭਕਾਮਨਾਵਾਂ। ਮੈਂ ਗੁਰਿੰਦਰ ਸਿੰਘ ਕੋਟਕਪੂਰਾ।